ਹਾਂਜੀ ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ, ਸਵਾਲ ਤੁਹਾਡਾ ਸਾਰਿਆਂ ਦਾ ਆਪਣੇ ਵਲੌਗ ਦੇ ਵਿੱਚ। ਅਤੇ ਅੱਜ ਪਹਿਲਾ ਬੱਚਾ ਆ ਗਿਆ ਮੰਨਤ ਦਾ, ਅਤੇ ਫਸਟ ਲੀਟਰ ਹੈ। ਬਾਕੀ ਜਿਸ ਤਰ੍ਹਾਂ ਇਸਦਾ ਬੱਚੇ ਗਰੋਹ ਕਰੂੰਗਾ ਉਸ ਤਰ੍ਹਾਂ ਤਾਂ ਤੁਹਾਨੂੰ ਦਿਖਾਉਂਗੇ। ਉਹਨਾਂ ਦਾ ਸੈਕਿੰਡ ਬੇਬੀ ਆ ਰਿਹਾ, ਅਤੇ ਮੈਂ ਸਾਂਭ ਕੇ ਤੁਹਾਨੂੰ ਫਿਰ ਕਰਦਾ। ਚਾਰ ਮੇਲ ਬਲੈਕ, ਲੋ ਜੀ ਤੇ ਫਿਫਥ ਮੇਲ ਪਾਪਾ ਆ ਗਿਆ ਗੋਲਡਨ ਕਲਰ ਚ, ਤੇ ਬਾਕੀ ਚਾਰ ਭਾਈ ਕਾਲੇ, ਇੱਕ ਭਾਈ ਸੁਨੱਖਾ ਹੈ। ਬਾਕੀ ਜੋ ਬਾਈ ਹੁਣ ਆਇਆ ਪੰਜਵੇਂ ਨੰਬਰ ਦੇ, ਲਾ ਦੀਏ ਪਹਿਲਾਂ ਆਪਾਂ ਬੱਚਿਆਂ ਨੂੰ ਫੀਡਿੰਗ, ਤੇ ਟੋਟਲ ਕਿੰਨੇ ਦਾ ਲੀਟਰ ਹੁੰਦਾ। ਲੋ ਜੀ ਤੇ ਛੇਵਾਂ ਮੇਲ ਵੀ ਆ ਗਿਆ, ਛੇਵਾਂ ਮੇਲ ਸਭ ਤੋਂ ਬੜਾ ਹੈ, ਤੇ ਦੂਏ ਛੋਟੇ ਲਾਉਂਦੇ ਆ, ਛੇਵਾਂ ਮੇਲ ਸਭ ਤੋਂ ਬੜਾ ਹੈ। ਦੋ ਗੋਲਡਨ ਹੋ ਗਏ ਮੇਲ, ਚਾਰ ਹੋ ਗਏ ਬਲੈਕ, ਹਾਲੀ ਪਏ ਆ। ਦੋ ਫੀਮੇਲ ਆ, ਛੇ ਮੇਲ, ਦੋ ਗੋਲਡਨ ਫੀਮੇਲ ਆ, ਚਾਰ ਬਲੈਕ ਮੇਲ, ਦੋ ਗੋਲਡਨ ਮੇਲ, ਅੱਠਵੇਂ ਨੰਬਰ ਵਾ ਫੀਮੇਲ ਆਈ ਆ ਗੋਲਡਨ। ਅਗਲਾ ਦਿਨ ਚੜ੍ਹ ਗਿਆ ਤਾਂ ਜੀ, ਫਿਰ ਉਹਦੇ ਬਾਅਦ ਆਪਣੇ ਮਤਲਬ ਡਿਲੀਵਰੀ ਕੰਪਲੀਟ ਹੋ ਗਈ। ਨਾਈਨ ਪਾਪ ਨੇ ਮੈਂ ਜਿਹਦੇ ਵਿੱਚ ਤਾਂ ਪੰਜ ਮੇਲ ਨੇ, ਅਤੇ ਦੋ ਨਹੀਂ ਸੱਤ ਮੇਲ ਨੇ ਅਤੇ ਦੋ ਫੀਮੇਲਾਂ ਨੇ, ਜਿਹਦੇ ਵਿੱਚੋਂ ਬਲੈਕ ਚਾਰ ਮੇਲ ਨੇ ਅਤੇ ਤਿੰਨ ਗੋਲਡਨ ਮੇਲ ਨੇ, ਅਤੇ ਬਾਕੀ ਦੋ ਗੋਲਡਨ ਫੀਮੇਲ ਨੇ ਅਤੇ ਬੱਚੇ ਪਏ ਨੇ। ਇਹਦੇ ਉੱਤੇ ਆਪਣੇ ਬੱਲਬ ਲਾਇਆ ਵਾ ਜੀ, ਅਤੇ ਕਵਰ ਕਰਿਆ ਵਾ ਪਿੰਜਰਾ, ਥੋੜ੍ਹੇ ਦਿਨ ਵਾਸਤੇ ਪਿੰਜਰੇ 'ਚ ਰਹਿਣਾ ਹੀ ਪਊਗੀ ਬੱਚਾ ਇਹਨੂੰ, ਕਿਉਂ ਕਈ ਵਾਰ ਬੱਚੇ ਐਕਸਾਈਟਮੈਂਟ ਦੇ ਵਿੱਚ ਜਾਨਵਰ ਬੱਚਿਆਂ ਨੂੰ ਦੱਬ ਦਿੰਦੇ ਥੱਲੇ। ਅਤੇ ਕਿੱਦਾਂ ਲੱਗਿਆ ਵਲੋਗ, ਅਤੇ ਡੇਲੀ ਇਹਨਾਂ ਦਾ ਅਪਡੇਟ ਆਊਗਾ ਜੀ, ਅਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਿਓ, ਕਿਉਂਕਿ ਹੁਣ ਆਪਣੇ ਚੈਨਲ ਦੇ ਜਿੰਨੇ ਵੀਡੀਓ ਆਉਣਗੀਆਂ ਚੈਨਲ ਨਾਲ ਹੀ ਆਉਣਗੀਆਂ ਜਿਹਦੇ ਵਿੱਚ, ਅਤੇ ਆਵਾਜ਼ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ ਕਿਉਂਕਿ ਗਲਾ ਥੋੜ੍ਹਾ ਖਰਾਬ ਹੋਇਆ ਵਾ, ਅਤੇ ਥੋੜ੍ਹੀ ਥੋੜ੍ਹੀ ਸਰਦੀ ਕਰਕੇ ਥੋੜ੍ਹਾ ਬਿਮਾਰ ਨਾਲ ਚੱਲ ਰਿਹਾ ਥੋੜ੍ਹਾ ਜਿਹਾ। ਅਤੇ ਕੈਨਲ ਵਿਜ਼ਿਟਿੰਗ ਹੋਣਗੇ ਜਿੰਨੇ ਵੀ ਹੋਣਗੀਆਂ, ਅਤੇ ਟਰੈਕਟਰ ਦੇ ਹੁਣ ਸਗੋਂ ਟਰੈਕਟਰ ਵੀ ਤਿਆਰ ਹੋ ਰਿਹਾ ਆਪਣਾ, ਉਹਦਾ ਵਲੌਗ ਵੀ ਆਊਗਾ ਕੱਲ੍ਹ ਨੂੰ ਸ਼ਾਇਦ, ਉਹਦਾ ਵਲੌਗ ਪਾਉਂਗੇ ਆਪਾਂ। ਅਤੇ ਬਾਕੀ ਇਹ ਬੱਚੇ ਨੇ ਤੁਹਾਡੇ ਸਾਹਮਣੇ ਕੁਆਲਿਟੀ ਵੀ, ਅਤੇ ਬਾਕੀ ਨੀਚੇ ਮੈਂ ਇੰਸਟਾਗ੍ਰਾਮ ਆਈ ਡੀ ਦਾ ਲਿੰਕ ਦਿਆ ਵਾ, ਉਹਨੂੰ ਵੀ ਜ਼ਰੂਰ ਚੈੱਕ ਕਰੋ ਇੱਕ ਵਾਰ ਜਾ ਕੇ, ਅਤੇ ਕੰਟੈਕਟ ਨੰਬਰ ਵਗੈਰਾ ਸਾਰਾ ਕੁਛ ਮੇਰਾ ਉਹਦੇ ਵਿੱਚ ਪਏ ਨੇ, ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਥੈਂਕ ਯੂ।